मेड इन पंजाब प्रोग्राम देखने वाले सारे ही स्रोतियों का दर्शकों का बहुत बहुत निघा स्वागत सारिआं नूं जी आया। जिवें कि तुहानूं पता है कि हर वार हर सैटरडे असी वक्री वक्री प्रोग्रामिंग डाकूमेंट्रीज मुलाकातां तुहाडे रूबरू करदे रहिंदे हां। अज मेड इन पंजाब प्रोग्राम दे विच कुछ वक्री रूह लैके आ रहे हैं। पंजाबी सूफी कलाम का वो संत वो फनकार लहिंदे पंजाब का वो धरूं तारा जिन्हां दी सूफी कलाम की गायकी लै लो जां उन्हां दे कलाम लै लो तुर तक पहुँचते हैं। मेरी मुराद साईं उस्ताद साईं जहूर साहब बहुत बहुत इस्तेमाल करते हैं तुहाडा। नमस्ते जनाब, सत श्री अकाल, वाहेगुरु का खालसा वाहेगुरु की फतह, अस्सलाम वालेकुम। साईं जी तुहाडा बाणा तुहाडी पोशाक तुहाडा अदब तुहाडी पगड़ी तुहाडियां माला सारा कुछ इंज लगता है जिवें किसी मज़ार दे उत्ते किसी मस्जिद दे उत्ते दरगाह दे उत्ते कोई संत होवे जी। ये बड़ा खिचदा हैगा तुहाडा जिहड़ा कलाम सी ओह, चाहे वह लहिंदा पंजाब होवे चढ़दा पंजाब होवे पंजाबीयत दा जिहड़ा रंग सी तुहाडे कलाम दे जरिए साडे तक पहुँचिया। असी मशकूक हाँ बहुत ही दिल दे विच भी तुसी साडे नाल रूबरू होए आ, बहुत ज़्यादा सानू खुशी हुई हैगी जी। जी माशाल्लाह जी, किदां लग रहा कैनेडा दे विच आके? जी कनेडा दे चो क्यों मैं अनपढ़ हाँ, मैंने जैसा पंजाबी दे चो पूरा बोलना पौंदा, लफ्ज़ थोड़े घटे भी जावे तो वध जावे तो मैं माफ़ चाहना जी जी, कि कनेडा दे चो मेरा चौथा गेड़ा है। मैं सब तो पहले तो जिन्ने क सिख हजरात न उन्हां दा शुक्रगुजार कि जिते भी प्रोग्राम किया ना सिखां ने पूरे जोश नाल सुनिया है, ते उन्हां बहुत हलफ कि जिवें इक्के पिंड दे वसण वाले आ इक्के शहर दे रहण वाले आ इस तरीके उन्हां साडा मदद भी की। जी जी, मैं साईं जी माड़ा जिहा तुहानूं दसना चाहुंदा कि ये जिहड़ा टीवी प्रोग्राम आ जी जिन्ना कि यह चढ़दा पंजाब देखदा जी उन्ना क लहिंदा पंजाब देखदा। असी मुल्तान तो लैके लाहौर पेशावर तक दा जिन्ना भी पंजाब दा वह चाहे गायकी आ सभ्याचार आ चित्रकारी आ कुछ भी आ असी सारा डॉक्यूमेंट्री के माध्यम राही दिखाने। तुहानूं इस टीवी के राही लोगों के रूबरू करके सानूं इस इन्नी खुशी मिली है तां कि एक जोड़िए एक तंद जोड़िए सांझे पंजाब दी, एक लोकां नूं रूहां देईए लोकां नूं सच्चाई देईए लोकां नूं गायकी देईए सुकून दी गायकी जिहड़ी तुसीं गाई सी। सो मैं तुहाडे अगे अर्ज़ करदा कि उही गाए जिहड़ा गीत तुसीं गाया सी नचणा पैंदा है श्रोतियां दे लई एक बार हो जाए तां बहुत। मैं ओह जरूर सुनाना चाहना, मैं जरूर खिदमत च हाज़र हाँ, पर सब तो पहले एक मेरा पैगाम है जी, ये नहीं कि जी कनेडा दे चे ते होर पासे नहीं, पंजाब इंडिया तो लगते ते कनेडा तक जिथे भी जिस मुल्क साडे पंजाबी पंजाब दे रहण वाले हैं साडे बहना ते भरा सब नू मेरा इको पैगाम है कि मज़हब नू नहीं वेखो सिर्फ इंसानियत नू वेखो। क्या वा? बहुत खूब बहुत खूब। मैं तुआरफ करवाना चाहना हैगा हारमोनीयम दे उत्ते मुहम्मद मुस्ताक साहब जी ने तबला ते साडे नाल संगत कर रहे ने नज़ीर अली जी, तुहाडा दोवां दा स्वागत। ते दोस्तो हुण असी इहनां तों एक गीत सुणदे हैगे आ, तुहानूं जिहड़ा चंगा लग रहा तुहाडे जिहड़े रूह दे नेड़े हैगा ओह साडे दर्शकां लई हो जाओ। चलो जी, पहले इश्क नचावे ही आ जावेगा अल्लाह वो बात कर लवांगा। हजूर हजरत बाबा भुल्ले शाह, एक दिन का वाकया कि सरकार मुर्शिद ने सबक दिता सी पढ़ रहा तो उन्हें वजह दे आ गया तो झूम रहा, जिल झूम रहा है तो एक आलम आ गया फरमाया बुल्ले यार क्यों झूमता पिया अल्लाह अल्लाह कर। आख्या ए मुल्ला मैं तेन जानना बेटा, तू आप ना रस्ता मर सानू आप दी निभावन दे। आख्या बाबिया मैं सही दसना
आख्या क्या दसना है? आख्या मैं तो तेन सीधे रस्ते लाना शरीयत नू चल। आख्या भाई तू अपने शरीयत नू कोल रख, सानू पहले यार दा वेखण दे। क्या बात, सानू यार दा वेखण दे ते फिर शरीयत वेखसां। आख्या यार केड़ा? तो हजरत बाबा भुले शाह दस रहे उसनू कि तू शरीयत नू जानना है तो असीं यार नू पहले जानने हैं। क्या बात, ख्याल मुल्ला सानू यार मनाने दी पई होई है। दोज़ख बाहरा में ना मोमना भुलिया वे ए गल खास कुरान ने कही होई है। नचावे यार नचना पैंदा है जदों मिल जावे दीदार मनाउणा पैंदा है। आए मिल जावे दीदार मनाउणा पैंदा है। आ जा यार दे दीदार सोना यार दे दीदार आ जा अंबर अंदर मचदा इश्क दे गुंगुल पाके मुल्ला ओ यार दे देने नचिया सामने होवे ओ यार सामने होवे ओ यार नचना पैंदा ए जदों मिल जावे दीदार मनाउणा पैंदा ए। आए मिल ਕਮਿਊਨਿਟੀ ਵਿੱਚ ਸਭ ਤੋਂ ਵੱਧ ਗੱਡੀਆਂ ਵੇਚਣ ਵਾਲੀ ਡੀਲਰਸ਼ਿਪ ਸੁੱਖੀ ਬਾਠ ਮੋਟਰਸ, ਜਿੱਥੇ ਹਰ ਹਫ਼ਤੇ ਨਵੀਆਂ ਗੱਡੀਆਂ ਮੁਨਾਸਿਬ ਰੇਟਸ 'ਤੇ ਲਓ ਅਤੇ ਨਾਲ ਦੀ ਨਾਲ ਫਾਈਨੈਂਸ ਦੀ ਸੁਵਿਧਾ ਵੀ ਉਪਲਬਧ ਹੈ। ਜ਼ਿਆਦਾ ਜਾਣਕਾਰੀ ਲਈ ਅੱਜ ਹੀ ਸੰਪਰਕ ਕਰੋ 604-580-1000। ਇਹਨਾਂ ਦੀ ਲੋਕੇਸ਼ਨ ਲਈ ਪਤਾ ਨੋਟ ਕਰ ਲਓ 154-37 ਫਰੇਜ਼ਰ ਹਾਈਵੇ, ਸੁੱਖੀ ਬਾਠ ਮੋਟਰਸ। ਵੀ ਮੇਕ ਜਾਂ ਮਾਡਲ ਦੀ ਗੱਡੀ ਦੀ ਰਿਪੇਅਰ ਵਾਸਤੇ ਕੁਆਲਿਟੀ ਫਸਟ ਕੋਲੀਜਨ ਰਿਪੇਅਰਸ ਲਿਮਿਟਿਡ, ਜਿੱਥੇ ਸਾਡੇ ICBC ਵੱਲੋਂ ਮਾਨਤਾ ਪ੍ਰਾਪਤ ਸਰਟੀਫਾਈਡ ਟੈਕਨੀਸ਼ੀਅਨ ਤੁਹਾਡੀ ਗੱਡੀ ਦੇ ਹਰ ਪਹਿਲੂ ਤੋਂ ਜਾਣੂ ਹਨ। ਜੈਨੂਇਨ ਪਾਰਟਸ ਤੇ ਰਿਪੇਅਰ ਉੱਤੇ ਲਾਈਫ ਟਾਈਮ ਗਾਰੰਟੀ। ਆਪਣੀ ਗੱਡੀ ਦੀ ਹਰ ਜ਼ਰੂਰਤ ਲਈ ਸਾਡੇ ਕੋਲ ਆਓ। ਫ੍ਰੀ ਐਸਟੀਮੇਟ ਲਈ ਅੱਜ ਹੀ ਸੰਪਰਕ ਕਰੋ 604-530-6001।
ਫੇਸਿੰਗ ਐਨਆਰਆਈ ਸੋਲੂਸ਼ਨਸ ਲਿਮਟਿਡ ਤੋਂ ਆਪ ਜੀ ਦਾ ਸਵਾਗਤ ਕਰਦਾ ਹਾਂ। ਅਸੀਂ ਜੋ ਐਨਆਰਆਈ ਸੋਲੂਸ਼ਨ ਦੇ ਅੰਦਰ ਕੰਮ ਕਰਦੇ ਹਾਂ ਉਹਦੇ 'ਚ ਅਸੀਂ ਲੈਂਡ ਦੀ ਭਾਲ, ਉਸ ਤੋਂ ਇਲਾਵਾ ਪ੍ਰੋਪਰਟੀ ਪਾਰਟੀਸ਼ਨ, ਐਨੀ ਡਿਸਪਿਊਟ ਔਰ ਲੈਂਡਲੋਰਡ ਔਰ ਟੈਨੈਂਟ ਡਿਸਪਿਊਟ ਜਾਂ ਸਾਨੂੰ ਕਾਗਜ਼ਾਤ ਨਹੀਂ ਮਿਲ ਰਹੇ ਉਹਦੇ ਬਾਰੇ 'ਚ ਅਸੀਂ ਸੰਭਾਲ ਕਰਦੇ ਹਾਂ। ਇਸ ਤੋਂ ਇਲਾਵਾ ਜੋ ਸਰਵਿਸ ਅਸੀਂ ਪ੍ਰੋਵਾਈਡ ਕਰਦੇ ਹਾਂ ਉਹਦੇ ਵਿੱਚ ਅਸੀਂ ਜ਼ਮੀਨ ਦੀ ਖਰੀਦਣ ਅਤੇ ਵੇਚਣ ਬਾਰੇ ਵੀ ਅਸੀਂ ਤੁਹਾਡੀ ਹੈਲਪ ਕਰਦੇ ਹਾਂ। ਜੇ ਤੁਸੀਂ ਵੀ ਪੰਜਾਬ ਵਿੱਚ ਪਈ ਆਪਣੀ ਜ਼ਮੀਨ ਜਾਇਦਾਦ ਵੇਚਣੀ ਚਾਹੁੰਦੇ ਹੋ ਤਾਂ ਅੱਜ ਹੀ ਐਨਆਰਆਈ ਸੋਲੂਸ਼ਨ ਨੂੰ ਸੰਪਰਕ ਕਰੋ। ਤਾਂ ਜੀ ਧੁਰ ਤੱਕ ਤੁਹਾਡਾ ਜਿਹੜਾ ਰੂਹਦਾਰੀ ਹੈ, ਜਿਹੜਾ ਸੰਗੀਤ ਆ, ਜਿਹੜਾ ਇੱਕ ਤਾਰਾ ਤੁਹਾਡਾ ਤੂੰਬਾ ਹੈਗਾ, ਇਹ ਮੁੱਢਲੀਆਂ ਦੇ ਵਿੱਚ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਨਾ ਇੱਕ ਸਵਖਤ 'ਤੇ ਉੱਠ ਕੇ ਇੱਕ ਬਾਬੇ ਆਇਆ ਕਰਦੇ ਸਨ, ਉਹ ਡਫਲੀ ਨਾਲ ਗਾਇਆ ਕਰਦੇ ਸਨ। ਉਹੀ ਰਮਜ ਬਹੁਤ ਚਿਰ ਤੋਂ ਜਿਹੜਾ ਸੰਗੀਤ ਸੁਣਿਆ ਨਹੀਂ ਸੀ, ਜਿਹੜੀ ਗੀਤ ਨਹੀਂ ਸੁਣਿਆ, ਉਹੀ ਸੂਫੀਆਂ ਨਾਲ ਕਲਾਮ ਤੁਹਾਡੇ ਅੰਦਰੋਂ ਸੁਣਿਆ। ਮੇਰੇ ਖਿਆਲ ਦੇ ਵਿੱਚ ਸਰੋਤੇ ਵੀ ਮਗਦ ਮੁਗਧ ਹੋ ਜਾਂਦੀ ਹੋਣਗੇ। ਖੈਰ, ਆਪਾਂ ਗੱਲਬਾਤ ਦਾ ਸਿਲਸਿਲਾ ਫਿਰ ਜਾਰੀ ਰੱਖਦੇ ਹੈਗੇ ਹਾਂ। 5 ਸਾਲ ਦੀ ਨਿੱਕੀ ਜਿਹੀ ਉਮਰ ਤੋਂ ਤੁਸੀਂ ਗਾਉਣਾ ਸ਼ੁਰੂ ਕੀਤਾ? ਜੀ ਜੀ। ਜ਼ਿੰਦਗੀ ਦੇ ਵਿੱਚ ਬੜੀਆਂ ਮੁਸ਼ਕਲਾਂ, ਬੜੀ ਤਕਲੀਫ, ਬੜਾ ਕੁਛ ਨਿਕਲਿਆ, ਕਿਸ ਕਦਰ ਰਿਆਜ਼ ਕੀਤਾ, ਕਿਸ ਕਦਰ ਕਿਹੜੀਆਂ ਕਿਹੜੀਆਂ ਦਰਗਾਹਾਂ 'ਤੇ ਗਾਉਂਦੇ ਆਏ? ਇਹ ਮੈਂ ਅੱਗੇ ਵੀ ਦੱਸ ਚੁੱਕਾ ਕਿ ਬਚਪਨ ਤੋਂ ਜਿਹੜਾ ਇਹ ਰਿਆਜ਼ ਜਾਂ ਦਰਗਾਹਾਂ ਪੂਰਾ ਪਾਕਿਸਤਾਨ ਫਿਰ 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 ਅਤੇ ਆਖਿਰ ਉੱਚ ਗਿਲਾਨੀ 'ਚੋਂ ਫੈਜ਼ ਪੈ ਗਿਆ। ਉਹਨਾਂ ਦੇ ਹੁਕਮ ਨਾਲ ਆ ਕੇ ਦਰ ਹਜ਼ਰਤ ਬਾਬਾ ਬੁੱਲੇ ਸ਼ਾਹ ਦਾ ਮੰਨ ਲਿਆ। ਅੱਗੇ ਬੁੱਲੇ ਸ਼ਾਹ ਦੇ ਦਰ ਤੋਂ ਚੱਲੇ ਅਤੇ ਇੱਕ ਮੇਲਾ ਵੇਖਣ ਗਏ ਅਤੇ ਮੌਸੀਕੀ ਦੀ ਸ਼ੁਰੂਆਤ ਹੋ ਗਈ। ਅਤੇ ਜਦੋਂ ਦੀ ਮੌਸੀਕੀ ਦੀ ਸ਼ੁਰੂਆਤ ਹੋਈ ਤਾਂ ਸਰਕਾਰ ਦਾ ਹੱਥ ਪਿੱਛੇ ਬੈਕ ਉਹਨਾਂ ਦੀ ਸਾਡੇ ਪਿੱਛੇ ਸੀ। ਨਾਮ ਹੀ ਉਹਨਾਂ ਦਾ ਸੀ ਅਤੇ ਬੈਕ ਵੀ ਉਹਨਾਂ ਦੀ ਸੀ ਕਿ ਕਲਾਮ ਉਹਨਾਂ ਦਾ ਸੀ। ਜਨਮ ਜਿਹੜਾ ਹੈ ਮੇਰਾ ਜ਼ਿਲ੍ਹਾ ਮਿੰਟਕੁੰਬਰੀ ਸਾਹੀਵਾਲ ਦਾ ਹੈ, ਤਹਿਸੀਲ ਦੀਪਾਲਪੁਰ ਜੀ, ਜ਼ਿਲ੍ਹਾ ਮਿੰਟਕੁੰਬਰੀ ਸਾਹੀਵਾਲ ਸੀ, ਹੁਣ ਤੋਂ ਕੁਹਾੜਾ ਹੋ ਗਿਆ, ਉਹ ਵੀ ਜ਼ਿਲ੍ਹਾ ਹੋ ਗਿਆ, ਪਾਕ ਪਤਨ ਵੀ ਜ਼ਿਲ੍ਹਾ ਹੋ ਗਿਆ, ਤਹਿਸੀਲ ਸਾਡੀ ਉਹ ਹੀ ਰਹਿ ਗਈ। ਅਤੇ ਹੁਣ ਤਾਂ ਲਾਹੌਰ ਆਏ, ਕੋਈ 40-50 ਸਾਲ ਮੈਨੂੰ ਲਾਹੌਰ ਹੀ ਹੋ ਗਿਆ। ਸਾਈ ਜੀ, ਮੈਂ ਪੁੱਛਣਾ ਚਾਹਾਂਗਾ ਤੁਹਾਡੇ ਬਜ਼ੁਰਗਾਂ ਦੇ ਵਿੱਚੋਂ ਤੁਹਾਡੇ ਵਾਲਿਦ ਸਾਹਿਬ ਗਾਉਂਦੇ ਸੀ ਜਾਂ ਤੁਹਾਡੇ ਖਾਨਦਾਨ ਦੇ ਵਿੱਚ? ਖੇਤੀਬਾੜੀ ਜੀ, ਜ਼ਿਮੀਦਾਰ ਹਾਂ। ਕਿਉਂ ਮੈਂ ਇਹ ਕੌਮ ਦੱਸਣਾ ਨਹੀਂ ਚਾਹੁੰਦਾ ਕਿ ਮੇਰੀ ਕੌਮ ਪਹਿਲੇ ਤਾਂ ਮਾਹੌਲ ਕਰਦੀ ਸੀ ਸਾਡੀ ਕੌਮ ਨੂੰ, ਆਉਂਦੇ ਸੀ ਆਹੋ ਇਹ ਜੱਟ ਛੱਡ ਕੇ ਅਤੇ ਫਕੀਰਾਂ ਦੇ ਫਕੀਰ ਹੋਵਣ ਲੱਗ ਪਏ, ਬਾਪ ਮੇਰੇ ਨੂੰ ਮੇਣੇ ਮਾਰਦੇ ਸੀ ਦੁਨੀਆ। ਹਾਂਜੀ, ਤਾਂ ਜਿਸ ਵਕਤ ਮੌਸੀਕੀ ਦੀ ਵਲੀਆਂ ਦੇ ਕਲਾਮ ਦੇ 'ਚ ਸ਼ੁਰੂਆਤ ਕੀਤੀ ਤਾਂ ਉਸ ਵਕਤ ਅਗਲੇ ਕੰਜਰ ਕਹਿਣ ਲੱਗ ਪਏ, ਹੁਣ ਕੰਜਰਾਂ ਵਾਲਾ ਕੰਮ ਕਰਨ ਲੱਗ ਪਏ। ਜਿਹੜੇ ਉਹ ਕਹਿੰਦੇ ਸੀ ਅੱਜ ਉਹ ਥੱਲੇ ਅਤੇ ਅਸੀਂ ਉੱਪਰ ਕੁਦਰਤ, ਉਹਨਾਂ ਵਲੀਆਂ ਦਾ ਨਾਂ ਲੈ ਕੇ। ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਦੋਸਤੋ, BBC ਵਰਲਡ ਅਵਾਰਡ ਹੋਇਆ ਸੀ, ਮਿਊਜ਼ਿਕ ਅਵਾਰਡ ਹੋਇਆ ਸੀ ਇੰਗਲੈਂਡ ਦੇ ਵਿੱਚ 2006 ਦੇ ਵਿੱਚ, 2006 ਦੇ ਵਿੱਚ, ਅਤੇ ਸਾਈਂ ਜਹੂਰ ਸਾਹਿਬ ਨੂੰ ਵੋਇਸ ਆਫ ਦਾ ਈਅਰ ਅਵਾਰਡ ਮਿਲਿਆ ਸੀ। ਉਸ ਤੋਂ ਬਾਅਦ ਕੋਕ ਸਟੂਡੀਓ, ਉਸ ਤੋਂ ਬਾਅਦ ਇੰਟਰਨੈਸ਼ਨਲ ਲੈਵਲ 'ਤੇ 2009 ਦੇ ਵਿੱਚ ਇੱਕ ਫਿਲਮ ਬਣੀ ਸੀ ਵੈਸਟ ਇਜ਼ ਬੈਸਟ, BBC ਫਿਲਮ ਡਿਵੀਜ਼ਨ, BBC ਦੀ ਪ੍ਰੋਡਕਸ਼ਨ ਸੀ ਵੈਸਟ ਇਜ਼ ਬੈਸਟ, ਇੰਗਲਿਸ਼ ਫਿਲਮ ਸੀ ਲੇਕਿਨ ਹਾਲੀਵੁੱਡ ਤੱਕ ਇਹਨਾਂ ਨੇ ਪਹੁੰਚ ਕੀਤੀ ਹੈਗੀ ਆ। ਸੋ ਗੱਲਬਾਤ ਦਾ ਰਾਬਤਾ ਫਿਰ ਸ਼ੁਰੂ ਕਰਦੇ ਹਾਂ। ਗਾਇਕੀ ਸ਼ੁਰੂਆਤ ਕੀਤੀ, ਹੁਣ ਤੱਕ ਦਾ ਜਿਹੜਾ ਸਫ਼ਰ ਆ ਬੜਾ ਕਮਾਲ ਸਫ਼ਰ ਰਿਹਾ। ਦੁਨੀਆ ਦੇ ਕਿਹੜੇ ਕਿਹੜੇ ਮੁਲਕ ਘੁੰਮ ਲਏ ਤੁਸੀਂ? ਕੋਈ ਦੁਨੀਆ ਦਾ ਮੁਲਕ ਛੱਡਿਆ ਨਹੀਂ, ਘੱਟੋ ਘੱਟ ਨਹੀਂ ਤਾਂ 5-4 ਅਤੇ
पंजाब वीजा तो मेरा इंडिया ही इंडिया का। हर मुल्क दे को 10 कदे 15 किसी दे 4 किसी दे 5। एक दो चीज़ा रह गई इराक ते बंगाल ते जद्दा ते अल रियाज ये रह गई। ए प्रोग्राम करके तो सऊदी अरब चू सईदा सलाम हो जासी, बाकी दो रह गए वो भी पूरे हो जासन। दर्शकों के लिए एक कोई एक तुहाडे रूह का कलाम एक होर हो जाए। वेखो जी दोस्तों। हुण आपां लैणे आ इक निक्की जी ब्रेक, ब्रेक तो बाद फिर हाजिर होवांगे प्रोग्राम मेड इन पंजाब दे विच। ਸਭ ਤੋਂ ਵੱਧ ਗੱਡੀਆਂ ਵੇਚਣ ਵਾਲੀ ਡੀਲਰਸ਼ਿਪ ਸੁੱਖੀ ਬਾਠ ਮੋਟਰਸ, ਜਿੱਥੇ ਹਰ ਹਫ਼ਤੇ ਨਵੀਆਂ ਗੱਡੀਆਂ ਮੁਨਾਸਿਬ ਰੇਟਸ 'ਤੇ ਲਓ ਅਤੇ ਨਾਲ ਦੀ ਨਾਲ ਫਾਈਨੈਂਸ ਦੀ ਸੁਵਿਧਾ ਵੀ ਉਪਲਬਧ ਹੈ। ਜ਼ਿਆਦਾ ਜਾਣਕਾਰੀ ਲਈ ਅੱਜ ਹੀ ਸੰਪਰਕ ਕਰੋ 604-580-1000। ਇਹਨਾਂ ਦੀ ਲੋਕੇਸ਼ਨ ਲਈ ਪਤਾ ਨੋਟ ਕਰ ਲਓ 154-37 ਫਰੇਜ਼ਰ ਹਾਈਵੇ, ਸੁੱਖੀ ਬਾਠ ਮੋਟਰਸ।
ਕਿਸੇ ਵੀ ਮੇਕ ਜਾਂ ਮਾਡਲ ਦੀ ਗੱਡੀ ਦੀ ਰਿਪੇਅਰ ਵਾਸਤੇ ਕੁਆਲਿਟੀ ਫਸਟ ਕੋਲੀਜਨ ਰਿਪੇਅਰਸ ਲਿਮਿਟਿਡ ਜਿੱਥੇ ਸਾਡੇ ICBC ਵੱਲੋਂ ਮਾਨਤਾ ਪ੍ਰਾਪਤ ਸਰਟੀਫਾਈਡ ਟੈਕਨੀਸ਼ੀਅਨ ਤੁਹਾਡੀ ਗੱਡੀ ਦੇ ਹਰ ਪਹਿਲੂ ਤੋਂ ਜਾਣੂ ਹਨ ਜੈਨੂਇਨ ਪਾਰਟਸ ਤੇ ਰਿਪੇਅਰ ਉੱਤੇ ਲਾਈਫ ਟਾਈਮ ਗਾਰੰਟੀ ਆਪਣੀ ਗੱਡੀ ਦੀ ਹਰ ਜ਼ਰੂਰਤ ਲਈ ਸਾਡੇ ਕੋਲ ਆਓ ਫ੍ਰੀ ਐਸਟੀਮੇਟ ਲਈ ਅੱਜ ਹੀ ਸੰਪਰਕ ਕਰੋ 604-530-6001 ਕਮਿਊਨਿਟੀ ਵਿੱਚ ਸਭ ਤੋਂ ਵੱਧ ਗੱਡੀਆਂ ਵੇਚਣ ਵਾਲੀ ਡੀਲਰਸ਼ਿਪ ਸੁੱਖੀ ਬਾਟ ਮੋਟਰਸ ਜਿੱਥੇ ਹਰ ਹਫ਼ਤੇ ਨਵੀਆਂ ਗੱਡੀਆਂ ਮੁਨਾਸਿਬ ਰੇਟਸ 'ਤੇ ਲਓ ਅਤੇ ਨਾਲ ਦੀ ਨਾਲ ਫਾਈਨੈਂਸ ਦੀ ਸੁਵਿਧਾ ਵੀ ਉਪਲਬਧ ਹੈ ਜ਼ਿਆਦਾ ਜਾਣਕਾਰੀ ਲਈ ਅੱਜ ਹੀ ਸੰਪਰਕ ਕਰੋ 604-580-1000 ਇਹਨਾਂ ਦੀ ਲੋਕੇਸ਼ਨ ਲਈ ਪਤਾ ਨੋਟ ਕਰ ਲਓ 154-37 ਫਰੇਜ਼ਰ ਹਾਈਵੇ ਸੁੱਖੀ ਬਾਟ ਮੋਟਰਸ ਫੇਸਿੰਗ NRI ਸੋਲਿਊਸ਼ਨਸ ਲਿਮਿਟਡ ਤੋਂ ਆਪ ਜੀ ਦਾ ਸਵਾਗਤ ਕਰਦਾ ਹਾਂ ਅਸੀਂ ਜੋ NRI ਸੋਲਿਊਸ਼ਨ ਦੇ ਅੰਡਰ ਕੰਮ ਕਰਦੇ ਹਾਂ ਉਹਦੇ 'ਚ ਅਸੀਂ ਲੈਂਡ ਦੀ ਭਾਲ ਉਸ ਤੋਂ ਇਲਾਵਾ ਪ੍ਰੋਪਰਟੀ ਪਾਰਟੀਸ਼ਨ ਐਨੀ ਡਿਸਪਿਊਟ ਔਰ ਲੈਂਡਲੋਰਡ ਔਰ ਟੈਨੈਂਟ ਡਿਸਪਿਊਟ ਜਾਂ ਸਾਨੂੰ ਕਾਗਜ਼ਾਤ ਨਹੀਂ ਮਿਲ ਰਹੇ ਉਹਦੇ ਬਾਰੇ 'ਚ ਅਸੀਂ ਸੰਭਾਲ ਕਰਦੇ ਹਾਂ ਇਸ ਤੋਂ ਇਲਾਵਾ ਜੋ ਸਰਵਿਸ ਅਸੀਂ ਪ੍ਰੋਵਾਈਡ ਕਰਦੇ ਹਾਂ ਉਹਦੇ ਵਿੱਚ ਅਸੀਂ ਇਹ ਜ਼ਮੀਨ ਦੀ ਖਰੀਦਣ ਅਤੇ ਵੇਚਣ ਬਾਰੇ ਵੀ ਅਸੀਂ ਤੁਹਾਡੀ ਹੈਲਪ ਕਰਦੇ ਹਾਂ ਜੇ ਤੁਸੀਂ ਵੀ ਪੰਜਾਬ ਵਿੱਚ ਪਈ ਆਪਣੀ ਜ਼ਮੀਨ ਜਾਇਦਾਦ ਵੇਚਣੀ ਚਾਹੁੰਦੇ ਹੋ ਤਾਂ ਅੱਜ ਹੀ NRI ਸੋਲਿਊਸ਼ਨ ਨੂੰ ਸੰਪਰਕ ਕਰੋ ਮੇਡ ਇਨ ਪੰਜਾਬ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਦੋਸਤੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਾਡੇ ਨਾਲ ਉਸਤਾਦ ਸਾਈਂ ਜਹੂਰ ਸਾਹਿਬ ਪਹੁੰਚੇ ਹੋਏ ਨੇ ਅੱਜ ਸੱਚਮੁੱਚ ਸਾਡੇ ਲਈ ਬਹੁਤ ਭਾਗਾਂ ਭਰਿਆ ਦੇਣਾ ਹੈ ਕਿ ਇਹੋ ਜਿਹੀ ਸ਼ਖਸੀਅਤ ਅਸੀਂ ਰੂਬਰੂ ਕਰ ਰਹੇ ਹਾਂ ਇਸ ਸ਼ਖਸੀਅਤ ਦੇ ਨਾਲ ਜਿਹੜਾ ਪ੍ਰੋਗਰਾਮ ਸੀ ਮੋਹ ਧਾਲੀਵਾਲ ਅਤੇ ਸੁਖੀ ਘੁੰਮਣ ਜੀ ਦੀ ਹੈਲਪ ਦੇ ਨਾਲ ਇਹ ਆਏ ਨੇ ਕੈਨੇਡਾ ਪਾਕਿਸਤਾਨ ਤੋਂ ਇੱਥੇ ਆਏ ਹੈਗੇ ਨੇ ਸੋ ਗੱਲਬਾਤ ਦਾ ਸਿਲਸਿਲਾ ਅਸੀਂ ਫਿਰ ਤੋਰਦੇ ਹੈਗੇ ਹਾਂ ਸਾਈਂ ਜੀ ਮੈਂ ਤੁਹਾਨੂੰ ਥੋੜ੍ਹੇ ਕੁਛ ਚੰਦ ਮਿੰਟ ਦੀ ਇੰਟਰਵਿਊ ਰਹਿ ਗਈ ਹੈਗੀ ਆਪਣੀ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਜਿਹੜਾ ਪੁਸ਼ਾਕ ਆ ਤੁਹਾਡਾ ਜਿਹੜਾ ਬਾਣਾ ਹੈਗਾ ਇਹ ਮਤਲਬ ਕਿ ਤੁਹਾਡਾ ਤੁਸੀਂ ਖੁਦ ਚੁਣਿਆ ਸੀ ਜਾਂ ਕੁਦਰਤੀ ਹੀ ਆਪਣੇ ਆਪ ਹੀ ਦੇਖ ਬੇਟੇ ਜੋ ਮੇਰਾ ਇਹ ਲਿਬਾਸ ਹੈ ਇੱਕ ਪੰਜਾਬ ਦਾ ਸਲਵਾਰ ਕਮੀਜ਼ ਹੈ ਇੱਕ ਸਾਦਾ ਲਿਬਾਸ ਹੈ ਅਤੇ ਸ਼ੁਰੂ ਤੋਂ ਸਾਦਗੀ ਹੈ ਜਿਸ ਦੁਨੀਆਂ 'ਤੇ ਫਿਰਿਆ ਤਾਂ ਇਸ ਸਾਦਗੀ ਦੇ ਜੀ ਜੀ ਮੁਲਕਾਂ 'ਤੇ ਵੀ ਗਏ ਹਾਂ ਅਤੇ ਉਸ ਸਾਦਗੀ ਦੇ ਜੇ ਘਰ ਵੀ ਹਾਂ ਤਾਂ ਉਸ ਸਾਦਗੀ ਦੇ 'ਚ ਇਹ ਕਲਚਰ ਨਹੀਂ ਮੈਂ ਬਦਲ ਸਕਦਾ ਮੈਂ ਆਪਣਾ ਪੰਜਾਬ ਦਾ ਲਿਬਾਸ ਵੀ ਨਹੀਂ ਬਦਲ ਸਕਦਾ ਅਤੇ ਬੋਲੀ ਵੀ ਨਹੀਂ ਬਦਲ ਸਕਦਾ ਜੀ ਅੱਛਾ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣਾ ਚਾਹਾਂਗਾ ਤੁਹਾਡੇ ਜਿਹੜੀ ਅਗਲੀ ਪੀੜ੍ਹੀ ਹੈਗੀ ਆ ਜੀ ਤੁਹਾਡੇ ਪੁੱਤਰ ਤੁਹਾਡੇ ਸਹਿਜ਼ਾਦਾ ਸਾਹਿਬ ਉਹ ਵੀ ਗਾਉਂਦੇ ਨੇ ਜਾਂ ਤੁਹਾਡੇ ਤੱਕ ਜਿਹੜਾ ਤਿੰਨ ਬੇਟੇ ਨੇ ਵੱਡੇ ਦਾ ਨਾਮ ਰਿਆਸਤ ਅਲੀ ਹੈ ਉਸ ਤੋਂ ਛੋਟੇ ਦਾ ਨਾਮ ਸ਼ੌਕਤ ਅਲੀ ਹੈ ਉਸ ਤੋਂ ਛੋਟੇ ਦਾ ਨਾਮ ਸ਼ਰਾਫਤ ਅਲੀ ਹੈ ਸ਼ਰਾਫਤ ਅਲੀ ਜਿਹੜਾ ਉਸਦਾ ਨਾਮ ਹੈ ਉਹ ਕਰ ਰਿਹਾ ਸੇਮ ਆਵਾਜ਼ ਸੂਫੀ ਵੀ ਕਰ ਰਿਹਾ ਦੁਰਵੀ ਗਾਇਕੀ ਵੀ ਕਰ ਰਿਹਾ ਦੋਨੋਂ ਮਿਕਸ ਕਰ ਰਿਹਾ ਜੀ ਜਿਸ ਤਰ੍ਹਾਂ ਦਰਸ਼ਕਾਂ ਨੂੰ ਮੈਂ ਦੱਸਣਾ ਚਾਹਾਂਗਾ ਤੁਹਾਡਾ ਜਿਹੜਾ ਤਾਲੀਮ ਹੈਗੀ ਆ ਦੁਨਿਆਵੀ ਤਾਲੀਮ ਤੁਸੀਂ ਲਈ ਨਹੀਂ ਬਿਲਕੁਲ ਅਤੇ ਜਿਹੜੇ ਤੁਸੀਂ ਗੀਤ ਲਿਖਦੇ ਹੋ ਉਹ ਤੁਸੀਂ ਖੁਦ ਲਿਖਦੇ ਹੋ ਉਹ ਕਿਸ ਤਰੀਕੇ ਨਾਲ ਲਿਖਦੇ ਹੋ ਹਾਂ ਕੋਈ ਆਪ ਕਲਮ ਲਿਆਓ ਅਤੇ ਕਾਗਜ਼ ਹੈ ਮੇਰੇ ਕੋਲ ਆਪ ਦੱਸੋ ਕਿਹੜਾ ਲਿਖਣਾ ਅਤੇ ਉਹ ਲਿਖ ਤੇ ਦੱਸਾਂਗਾ ਫਿਰ ਪਤਾ ਲੱਗੇਗਾ ਅਸੀਂ ਵੀ ਖਾਏ ਤਾਂ ਮੁੜ ਨਹੀਂ ਫਿਰ ਵੀ ਜੇ ਤਾਂ ਹੁਣ ਆਪਣੇ ਕੋਲ ਕੁਛ ਮੈਂ ਅਤੇ ਫਿਰ ਮੈਂ ਬੁੱਤ ਬਣਾ ਮੈਨਾਂ ਬੁੱਤ ਬਣਾ ਕੇ ਸ਼ਕਲਾਂ ਬਣਾ ਕੇ ਅਤੇ ਉਹਦਾ ਪਤਾ ਲੱਗ ਜਾਂਦਾ ਕਿ ਬੋਲ ਦਾ ਮਕਸਦ ਕਿਆ ਹੈ ਜੀ ਅੱਛਾ ਤੁਸੀਂ ਮਤਲਬ ਚਿੱਤਰਕਾਰੀ ਕਰਕੇ ਉਹ ਹਾਂ ਫਿਲਮਾ ਕੇ ਉਸ ਅੱਛਾ ਜੀ ਜੀ ਉਸ ਤਰੀਕੇ ਨਾਲ ਉਹ ਸ਼ਾਇਦ ਇੱਥੇ ਉੱਥੇ ਆਹ ਵੇਖੋ ਕਿ ਆਹ ਮੇਰੀ ਲਿਖਾਈ ਇਸ ਤਰੀਕੇ ਉਹ ਬੁੱਤ ਬਣਾਵੇ ਦਿਨ ਬੁੱਤ ਬਣਾ ਕੇ ਅਤੇ ਫਿਰ ਉਹ ਪੜੀਦਾ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਦਿਖਾਉਣਾ ਚਾਹੁੰਦਾ ਕਿ ਇਸ ਤਰ੍ਹਾਂ ਜਿਹੜੇ ਸਾਈਂ ਜੀ ਨੇ ਉਹ ਲਿਖਦੇ ਨਹੀਂ ਅੱਗੇ ਮੂਰਤਾਂ ਬਣਾਉਂਦੇ ਨੇ ਜਿਸ ਤਰੀਕੇ ਦੇ ਨਾਲ ਸਾਡੇ ਬਜ਼ੁਰਗ ਸਾਡੇ ਪੁਰਾਣੇ ਬਜ਼ੁਰਗਾਂ ਦੇ ਵਿੱਚ ਇੱਕ ਰਵਾਇਤ ਚੱਲੀ ਆ ਰਹੀ ਸੀ ਇਹ ਘੱਟੋ ਘੱਟ 50 ਪੀੜ੍ਹੀਆਂ 40 ਪੀੜ੍ਹੀਆਂ ਪੁਰਾਣੀ ਜਿਹੜੀ ਹੁੰਦੀ ਸੀ ਤੁਸੀਂ ਦੇਖਿਆ ਹੋਏਗਾ ਕਿ ਕੱਚੇ ਘਰਾਂ ਦੀਆਂ ਲਿਪੀਆਂ ਹੋਈਆਂ ਕੰਧਾਂ ਦੇ ਉੱਤੇ ਇੱਕ ਚਿੱਤਰਕਾਰੀ ਹੋਇਆ ਕਰਦੀ ਸੀ ਮੋਰ ਜਾਂ ਹੋਰ ਜਿਹੜਾ ਕਲਚਰ ਸੀ ਸੋ ਇੱਕ ਵੰਨਗੀ ਸੀ ਸੱਭਿਆਚਾਰ ਦੀ ਵੱਖਰੀ ਵੰਨਗੀ ਸੀ ਉਹਦੇ ਰਾਹੀਂ
ਪੰਜਾਬੀਅਤ ਦੀ ਜਿਹੜੀ ਸੱਭਿਆਚਾਰ ਦੀ ਖੁਸ਼ਬੂ ਸੀ ਉਹ ਆਉਂਦੀ ਸੀ। ਸੋ ਸਾਈਂ ਜੀ ਤੁਸੀਂ ਸਾਡੇ ਸਟੂਡੀਓ ਆਏ, ਤੁਸੀਂ ਸਾਰੀ ਟੀਮ ਦੇ ਨਾਲ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਧੰਨ ਭਾਗ ਤੁਸੀਂ ਇਸ ਜਗ੍ਹਾ ਦੇ ਉੱਤੇ ਪਾਕ ਪਵਿੱਤਰ ਆਪਣੇ ਚਰਨ ਪਾਏ। ਅਖੀਰ ਦੇ ਵਿੱਚ ਪੂਰੇ ਕੈਨੇਡਾ ਵਾਸੀਆਂ ਨੂੰ, ਜਿੰਨੇ ਵੀ ਚਾਹੇ ਉਹ ਹਿੰਦੂ ਭਰਾ ਨੇ, ਮੁਸਲਿਮ ਨੇ, ਸਿੱਖ ਨੇ, ਈਸਾਈ ਨੇ, ਜਿੰਨੇ ਵੀ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੇ ਵਾਸੀ ਨੇ, ਉਹਨਾਂ ਨੂੰ ਕੁਛ ਮੈਸੇਜ ਆਪਣੇ ਵੱਲੋਂ ਕੁਛ ਕਹਿਣਾ ਚਾਹੁੰਦੇ ਹੋ? ਬੇਟਾ ਮੈਂ ਆਖਰ 'ਤੇ ਇੱਕੋ ਹੀ ਮੇਰਾ ਆਰਜ਼ੂ ਇਹ ਕਹਿਣਾ ਨਹੀਂ ਚਾਹੁੰਦਾ, ਅੱਜ ਦੀ ਸਾਰੀਆਂ ਭੈਣਾਂ ਭਰਾ, ਇੱਕ ਮੁਸਲਮਾਨ, ਹਿੰਦੂ, ਖੱਤਰੀ, ਈਸਾਈ, ਗੋਰੇ, ਜਿੰਨੇ ਕੁ ਵੀ ਹਨ ਜਿਹੜੇ ਕੁ ਥੋੜ੍ਹੇ ਜਿਹੇ ਮੇਰੇ ਲਫ਼ਜ਼ ਨੂੰ ਸਮਝਦੇ ਨੇ, ਉਹਨਾਂ ਅੱਗੇ ਮੇਰੀ ਥੋੜ੍ਹੀ ਇਲਤਜਾ ਇੱਕ ਹੀ, ਹੋਰ ਮੇਰਾ ਕੁਛ ਵੀ ਨਹੀਂ, ਕਿ ਦੁਨੀਆ 'ਤੇ ਸਿਰਫ ਆਇਆ ਵੀ ਦਾਮੇ ਅਤੇ ਜਾਣਾ ਵੀ ਦਾਮੇ, ਨਾ ਕੁਛ ਲੈ ਕੇ ਆਇਆ ਹੈ ਅਤੇ ਨਾ ਕੁਛ ਲੈ ਕੇ ਜਾਣਾ ਹੈ। ਜਾਣਾ ਉਹ ਹੈ ਜਿਹੜਾ ਆਪਣੇ ਦੁਨੀਆ 'ਤੇ ਨੇਕੀ ਕਿਸੇ ਨਾਲ ਕੀਤੀ, ਕਿਸੇ ਭੁੱਖੇ ਨੂੰ ਰਜਾਇਆ, ਕਿਸੇ ਨਾਲ ਇਨਸਾਨੀਅਤ ਵਰਤੀ, ਭੈਣ ਨੂੰ ਭੈਣ ਸਮਝਿਆ, ਭਾਈ ਨੂੰ ਭਾਈ ਸਮਝਿਆ, ਦੂਏ ਨੂੰ ਵੀ ਆਪਣਾ ਪਿਆਰ ਨਾਲ ਬੁਲਾਇਆ, ਪਿਆਰ ਅਤੇ ਖੁਲਕ ਅਤੇ ਜੀਤ ਸੁਭਾਅ ਇਨਸਾਨੀਅਤ ਕਿ ਜਿਹੜੀ ਹਰ ਨਾਲ ਵਰਤੀ ਜਾਵੇ। ਬਸ ਇੱਕੋ ਇਹ ਸਭ ਦੇ ਅੱਗੇ ਮੇਰੇ ਇਹੀ ਸਵਾਲ ਹੈ ਕਿ ਸਭ ਇਨਸਾਨੀਅਤ ਵਰਤੋ। ਬਹੁਤ ਖੂਬ, ਬਹੁਤ ਖੂਬ ਸਾਈਂ ਜੀ। ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ, ਇਸ ਤੋਂ ਵੱਡੀ ਦੁਆ ਕੀ ਹੋ ਸਕਦੀ ਹੈ, ਇਸ ਤੋਂ ਵੱਡੀ ਰਮਜ਼ ਕੀ ਹੋ ਸਕਦੀ ਹੈ, ਇਸ ਤੋਂ ਵੱਡੀ ਸਲਾਹ ਕੀ ਹੋ ਸਕਦੀ ਹੈ? ਖੈਰ, ਤੁਸੀਂ ਇਸ ਨਾ ਚੀਜ਼ ਨੂੰ ਕਬੂਲਿਆ ਅਤੇ ਅੱਜ ਸਟੂਡੀਓ 'ਚ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਮੁਹੰਮਦ ਸਾਹਿਬ, ਤੁਹਾਡਾ ਵੀ, ਤੁਹਾਡਾ ਵੀ ਕਮਾਲ ਦੇ ਤੁਸੀਂ ਸੰਗਤ ਕੀਤੀ ਹੈਗੀ ਆ। ਦੋਸਤੋ, ਉਮੀਦ ਕਰਦੇ ਹਾਂ ਕਿ ਉਸਤਾਦ ਸਾਈਂ ਜਹੂਰ ਉਹਨਾਂ ਦੇ ਨਾਲ ਕੀਤੀ ਹੋਈ ਇਹ ਇੰਟਰਵਿਊ ਅਤੇ ਉਹਨਾਂ ਦੇ ਕਲਾਮ ਤੁਸੀਂ ਪਸੰਦ ਕੀਤੇ ਹੋਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਇੱਦਾਂ ਦੀ ਪ੍ਰੋਗਰਾਮਿੰਗ, ਇੱਦਾਂ ਦੀਆਂ ਡਾਕੂਮੈਂਟਰੀ ਫਿਲਮਸ ਜਾਰੀ ਰੱਖਾਂਗੇ। ਇੱਕ ਅਪੀਲ ਕਰਦੇ ਹਾਂ ਕਿ ਤੁਹਾਨੂੰ ਕਿ ਆਉਣ ਵਾਲੀ ਅਗਲੇ ਹਫ਼ਤੇ, ਆਉਣ ਵਾਲੇ ਨੈਕਸਟ ਸੈਟਰਡੇ ਨੂੰ ਸਟੂਡੀਓ 7 ਦੇ ਵਿੱਚ ਇੱਕ ਬੁੱਕ ਰਿਲੀਜ਼ ਹੋ ਰਹੀ ਹੈ ਗਿੱਲ ਮੋਰਾਂ ਵਾਲੀ ਜੀ ਦੀ, ਆਪ ਸਭ ਨੂੰ ਖੁੱਲ੍ਹਾ ਸੱਦਾ ਹੈ ਉੱਥੇ ਪਹੁੰਚਣ ਦੇ ਲਈ। ਅਤੇ ਨਾਲ ਦੀ ਨਾਲ ਇੱਕ ਹੋਰ ਅਪੀਲ ਕੀਤੀ ਜਾ ਰਹੀ ਹੈ ਕਿ ਸਰੀ ਦੇ ਵਿੱਚ ਸੁਰਸਾਗਰ ਟੀ ਵੀ ਖੁੱਲ੍ਹ ਗਿਆ ਹੈ, ਫਰੀ ਟੂ ਏਅਰ ਚੈਨਲ ਹੈ। ਕਿਸੇ ਨੇ ਵੀ ਐਂਟੀਨਾ ਲੈਣਾ ਹੈਗਾ ਜਾਂ ਹੋਰ ਜਾਣਕਾਰੀ ਪ੍ਰਾਪਤ ਕਰਨੀ ਹੈ ਤਾਂ ਉਹਨਾਂ ਦੀ ਵੈਬਸਾਈਟ 'ਤੇ ਜਾ ਕੇ ਪ੍ਰਾਪਤ ਕਰ ਸਕਦੇ ਨੇ। ਸੋ ਜੀ, ਹੁਣ ਮੇਡ ਇਨ ਪੰਜਾਬ ਦੀ ਪੂਰੀ ਟੀਮ ਨੂੰ ਦਿਓ ਇਜਾਜ਼ਤ। ਤੁਹਾਡਾ ਸਾਡਾ ਰੱਬ ਰੱਖਾ। ਕੱਪੇ ਆਤਾ।